ਸਤਿ ਸ਼੍ਰੀ ਅਕਾਲ ਜੀ। ਕੈਲੀਫੋਰਨੀਆ ਦੇ ਵਿੱਚ ਟਰੱਕ ਡਰਾਈਵਰ ਦੀ ਲੋੜ ਆ 60 ਸੈਂਟ ਪਰ ਮੀਲ ਤੇ ਚੱਲਣਾ ਲੀਗਲ ਆ। ਥੈਂਕ ਯੂ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਆ ਵੀਰ ਨੇ ਪੁੱਛਿਆ ਵੀ ਨਵੇਂ ਡਰਾਈਵਰ ਰੱਖਦੇ ਆ ਵਿਦਆਊਟ ਐਕਸਪੀਰੀਅੰਸ। ਭਾਜੀ ਗੱਲ ਇਦਾਂ ਵੀ ਇੰਸ਼ੋਰੈਂਸ ਆਪਣੀ ਰੱਖਦੀ ਆ। ਆਪਾਂ ਸਕੂਲ ਤੋਂ ਇੱਕ ਦਿਨ ਹੋਇਆ ਲਾਇਸੈਂਸ ਮਿਲ ਗਿਆ ਤੇ ਰੱਖਦੇ ਆ। ਆਪਣੀ ਇੰਸ਼ੋਰੈਂਸ ਅਪਰੂਵ ਕਰਦੀ ਆ। ਹਾਈ ਰਿਸਕ ਇੰਸ਼ੋਰੈਂਸ ਕਰਾਈ ਆ ਸਿਰਫ ਨਵੇਂ ਡਰਾਈਵਰਾਂ ਲਈ ਵੀ ਨਵੇਂ ਡਰਾਈਵਰ ਨੂੰ ਪ੍ਰੋਬਲਮ ਬਹੁਤ ਆਉਂਦੀ ਹੈ, ਫਾਇਦਾ ਬਹੁਤ ਚੱਕਦੇ ਕਈ ਲੋਕੀ ਇਸ ਕਰਕੇ। ਤੇ ਬਟ ਟਰੱਕ ਤੇ ਚਲਾਉਣਾ ਆਉਣਾ ਚਾਹੀਦਾ, ਜੇ ਨਹੀਂ ਤੇ ਫਿਰ ਟੀਮ ਦੇ ਨਾਲ ਆ ਜਾਓ। ਟੀਮ ਅਸੀਂ ਮੈਂ ਪਹਿਲਾਂ ਹੀ ਬੜੀ ਵਾਰੀ ਦੱਸ ਚੁੱਕਿਆ ਵੀ ਅਸੀਂ ਟੀਮ ਤੇ ਨਹੀਂ ਚੜਾਉਣਾ ਵੀ ਮੈਂ ਇੱਥੇ ਐਵੇਂ ਨਹੀਂ ਵੀ ਇੱਕ ਬੰਦਾ ਇੱਧਰੋਂ ਲੱਭਿਆ ਇੱਕ ਇੱਧਰੋਂ ਤਾਂ ਇਕੱਠੇ ਚੜਾਤੇ। ਲੋਕੀ ਲੜ ਕੇ ਤੇ ਇੱਕ ਦੂਜੇ ਨੂੰ ਬਾਹਰੇ ਛੱਡ ਆਉਂਦੇ ਆ। ਇਸ ਕਰਕੇ ਤੁਸੀਂ ਜਿਹਦੇ ਨਾਲ ਲਾਇਸੈਂਸ ਲਿਆ ਕੋਈ ਯਾਰ ਬੇਲੀ ਉੱਥੇ ਹੋਵੇ ਜਾਂ ਉਂਝ ਜਾਣਦਾ ਹੋਵੇ ਉਹ ਲੈ ਉਹ ਨਾਲ ਤੇ ਤੁਹਾਨੂੰ ਦੋਵਾਂ ਨੂੰ ਚੜਾ ਦਾਂਗੇ। ਪਹਿਲਾਂ ਹਫ਼ਤਾ ਤੱਕ ਕਿਸੇ ਦੇ ਨਾਲ ਚੜਾ ਦਾਂਗੇ, ਕੋਈ ਗੱਲ ਨਹੀਂ। ਵੀ ਲਾਗੇ ਛਾਗੇ ਜਿਹੜਾ ਮੇਰੇ ਵੀ ਟਰਸਟਡ ਬੰਦੇ ਹੈਗੇ ਉਹਦੇ ਨਾਲ ਚੜਾ ਕੇ ਥੋੜਾ ਬਹੁਤ ਆ ਜੇ ਤੇ ਫਿਰ ਤੈਨੂੰ ਕੰਮ ਤੇ ਲਾ ਦਾਂਗੇ। ਤੇ ਜੇ ਇਕੱਲੇ ਨੂੰ ਨਹੀਂ ਵਿਦਆਊਟ ਐਕਸਪੀਰੀਅੰਸ ਤੇ ਜਦੋਂ ਹੋ ਗਏ ਤੈਨੂੰ 4-5 ਮਹੀਨੇ ਚੱਲਦਿਆਂ ਨੂੰ ਫਿਰ ਇਕੱਲੇ ਨੂੰ ਟਰੱਕ ਦੇ ਦਾਂਗੇ। ਥੈਂਕ ਯੂ ਜੀ।